सत श्री अकाल, तुसी वेख रहे हो विरासत मीडिया ते मैं जसविंदर याद। प्रोग्राम एक मुलाकात दे विच तुहाडा सब दा स्वागत करदे हां। साडी कोशिश हुंदी है कि शख्सियतां नूं तुहाडे रूबरू कीता जावे जिन्हां दी समाज दे विच देन वड्डी है, जिन्हां ने समाज दे लई कुछ सिरजिआ है, कुछ कीता है, ते जां कह लईए कुछ बचा के रख्या है मगरली पीढ़ी तो अगली पीढ़ी दे लई। अज इसे ही सिलसिले दे विच असीं पहुंचे हां महाराजा रणजीत सिंह टैक्नीकल यूनिवर्सिटी के, जिथे साढ़े नाल मौजूद ने भाषा विभाग के आफिसर कीर्ति कृपाल जी। सब तो पहला इस मुलाकात दे विच उन्हां दा स्वागत करदे जी। थैंक यू जी, बहुत शुक्रिया, मेहरबानी जी। जेकर सवालों का सिलसिला शुरू करिए तो पहला सवाल यही बनता है कि तुसीं भाषा विभाग के अफसर के तौर पर जां कह लईए कि करता तरता के तौर पर तुहाडे मोढ़िआं ते बहुत वड्डा इक भार है, एक जिम्मेवारी है, पर नाल दी नाल सुनिया कि कुछ एडिशनल जिम्मेवारियां भी ने। ये आप पंद्रवाड़ा भी चल रहा है, ये सारे कासे नूं किवें देखदे हो? पहले तो तुहाडा शुक्रिया कि तुसीं साडे नाल गलबात कीती कर रहे हो। इस नूं असीं बड़े आनंद नाल लै रहे हैं क्योंकि ये साडा शौक है जी। जे भाषा विभाग दे विच मैं आया तो मैं अपने शौक नाल आया क्योंकि मेरा शौक थिएटर है जी। तो पिछले मैं 1985-86 तो मैं थिएटर के नाल जुड़िया हुआ तो लगातार कर रहा। साडा नाट्यम ग्रुप है, थिएटर ग्रुप, तो उस मैं रन कर रहा 1985-86 एक कलाकार के तौर पर। तो उस तो बाद 1998 तो लैके मैं हूँ तक एज ए डायरैक्टर इस काम कर रहा। तो नाट्यम का यह सफर है जोड़ा लम्मा तो बड़ा ही औखा जी। तो हुण असी बड़े सौखे राह ते पहुंचे हुए हैं क्योंकि 11वां थिएटर फैसटिवल कर रहे हैं असी, ये जिहड़ा कि नैशनल लैवल दा 2011 दे विच असी शुरू कीता ते हुण 2022 दे विच असी 11वां नैशनल थिएटर फैसटिवल कर रहे हैं जिहदे विच साडे पूरे भारत दीआं टीमां वख-वख स्टेटां तों इत्थे पहुंच रहीआं ने, जिवें कि आसाम, उत्तर प्रदेश, हिमाचल प्रदेश ते राजस्थान, चंडीगढ़, हरियाणा, दिल्ली, पंजाब, इस तरीके 10 स्टेटां तों असी नाटक टीमां 15 दिन इतने नाटक करने हैं। सो 15 दिन का यह नाटक मेला पूरे पंजाब कितने होर नहीं हो रहा है, सिर्फ नैशनल थिएटर फैसटिवल नाट्यम का ही होंगे है, ये साढ़े लिए माण वाली गल है। सो मैं तो कहना मैं तो आनंद लै रहा जॉब का भी, जी मेरी जॉब है भाषा विभाग के, क्योंकि इस आधार पर मैं भाषा विभाग के रखा गया है। मेरे लिए खुशी की गल है कि मैं उधर भी अपने जिन्हें भी कल्चरल प्रोग्राम ने खास तौर पर नाटक वाले उधर भी इसकी लोड़ हैगी है, तो साढ़े नाट्यम की भी लड़ हैगी है। तो दोनों लोड़ों को मैं बड़े ईजीली पूरा कर रहा। तुम एक परंपरा भी तोड़ी है, परंपरा यही है कि मालवे टिब्बिया की धरती कहा जाता जी। जी जी बिल्कुल, चाहे मैं ये भी कह देव कि मालवे ने बहुत वधिया वधिया फनकार दिते ने, साहित्यकार दिते ने, कलमकार दिते ने, अदाकार दिते ने, बिल्कुल, पर एक भुलेखा जिहा रहिंदा है दूजे खित्तियां दे मन दे विच। तुसीं ये पूरे का पूरा जिहड़ा मेला जां कह लईए कि पंद्रवाड़ा चल रहा है, इहदे विच तुसीं ना होर भाषावां दे जिहड़े नाटक है वह भी लैके पुज्जे हो। मैं एक लिस्ट वेख रहा सी कि जिहदे विच राजस्थान का भी जिक्र सी, होर भाषावां का भी। यह सबब किस तरीके नाल मालवे की धरती ते बन जांदा? सर मेरा पहले दिन तो सुपना रहा है कि जो मैं फेस्टिवल करा तो वह इंडिया लैवल का तो घट्टो घट हो, इंटरनेशनल नहीं हो सकता। हालांकि साड़ी कोशिश यही है कि इस अंतरराष्ट्रीय पद्धर से किया जाए, बाहरों भी टीम साढ़े इस थिएटर फेस्टिवल सो हजे वो कोशिश जारी है, पर राष्ट्रीय पद्धर से असी काफ़ी मतलब 11 सालों तो किया हुआ इस। साडा सुपना है कि पंजाब के नाटक पंजाब के वासी देखते ही देखते हैं, वो चाहे चंडीगढ़ हो रहा, अमृतसर हो रहा, लुधियाने हो रहा, पटियाले हो रहा, ईजीली असी उत्थे पहुँच जाने। पर बाकी भाषावां दा थिएटर खास तौर पर हिंदी का थिएटर जिहड़ा एक बड़ा अमीर थिएटर मनिया जाता है, वख-वख भाषावां दा राजस्थान का थिएटर, बंगाल का थिएटर, उन्हां तक साडी पहुँच नहीं होंदी क्योंकि असी इन्नी दूर जाके नाटक देखना हर एक लिए संभव नहीं। सो मेरा सुपना सी कि साडे लोग इत्थे बैठ के ही सारे भारत के सारिया भाषावां दे नाटक देखण ते फिर उहदा कंपैरिजन कर सकण वे साडे पंजाब दा थिएटर कित्थे खड़ा है। ते बाकी जिहड़ा भुलेखा है कि तुसीं गल कीते मालवे दे बारे, हमेशा भुलेखा रहा, खास तौर ते साडा बठिंडा इलाका टिब्बिआं दा रेता मन्निआ जांदा हैगा, टिब्बिआं दा इलाका मन्निआ जांदा है, पर मैनूं लगदा उह गल मीडिया दे राहीं तुहाडे वर्गे जो मीडिया कर्मी लगे हुए ने उह सारे तक गल साफ हो चुकी है वी मालवा किसे गल्लों घट नहीं, इह टिब्बिआं दा इलाका नहीं रहा है, ते बथेरा कुछ इहने जाणी कि
ਪੂਰੇ ਇੰਟਰਨੈਸ਼ਨਲ ਲੈਵਲ ਤੇ ਚਾਹੇ ਉਹ ਸੰਗੀਤ ਦੀ ਗੱਲ ਹੈ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਹੋਰ ਭਾਸ਼ਾਵਾਂ ਨੂੰ ਆਡੀਅੰਸ ਦਾ ਕਿੱਦਾਂ ਦਾ ਰਿਸਪੌਂਸ ਹੈ ਤੁਸੀਂ ਇਹ ਦੇਖੋ ਜੀ ਆਹ ਤੁਹਾਡੇ ਸਾਹਮਣੇ ਬੱਚੇ ਜਾ ਰਹੇ ਹੈ ਇਹ ਬਿਲਕੁਲ ਯੰਗ ਜਨਰੇਸ਼ਨ ਹੈ ਤੇ ਉਹ ਵੀ ਆਰਟ ਦੇ ਨਾਲ ਇਹਨਾਂ ਦਾ ਕੋਈ ਸੰਬੰਧ ਨਹੀਂ ਇੰਜੀਨੀਅਰਿੰਗ ਕਾਲਜਾਂ ਦੇ ਵਿਦਿਆਰਥੀ ਨੇ ਜੀ ਹੋਰ ਮਤਲਬ ਕਿ ਜਿਹੜੀਆਂ ਭਾਸ਼ਾਵਾਂ ਦਾ ਇਹ ਗਿਆਨ ਲੈ ਰਹੇ ਨੇ ਉਹ ਪੰਜਾਬੀ ਥੀਏਟਰ ਨੂੰ ਵੀ ਦੇਖ ਰਹੇ ਨੇ ਹਿੰਦੀ ਨੂੰ ਵੀ ਦੇਖ ਰਹੇ ਨੇ ਰਾਜਸਥਾਨ ਨੂੰ ਵੀ ਦੇਖ ਰਹੇ ਨੇ 7:30 ਵਜੇ ਸ਼ੁਰੂ ਹੋਣਾ ਤੇ 7 ਵਜੇ ਤੁਸੀਂ ਦੇਖ ਲਓ ਲਾਈਨ ਲਾ ਕੇ ਬੱਚੇ ਪਹੁੰਚ ਰਹੇ ਨੇ ਜੇ ਸਾਡਾ ਯੰਗਸਟਰ ਥੀਏਟਰ ਨੂੰ ਦੇਖ ਰਿਹਾ ਤਾਂ ਇਟ ਮੀਨਸ ਸਾਡੀ ਸਭ ਤੋਂ ਵੱਡੀ ਪ੍ਰਾਪਤੀ ਹੈ ਇਸ ਮੋਬਾਈਲ ਕਲਚਰ ਦੇ ਵਿੱਚ ਜਿੱਥੋਂ ਕਿ ਬੱਚਾ ਉੱਠਦਾ ਹੀ ਨਹੀਂ ਮੋਬਾਈਲ ਤੋਂ ਜਿੰਨਾ ਮਰਜ਼ੀ ਕੁਛ ਵਧੀਆ ਹੋ ਜਾਵੇ ਤੇ ਜੇ ਉਹ ਥੀਏਟਰ ਨੂੰ ਦੇਖਣ ਆ ਰਿਹਾ ਤੇ ਮੈਨੂੰ ਲੱਗਦਾ ਥੀਏਟਰ ਦੀ ਜਿੱਤ ਹੈ ਹੀ ਤੇ ਮੈਂ ਤੁਹਾਨੂੰ ਇੱਕ ਘਟਨਾ ਸੁਣਾ ਪਰਸੋਂ ਜਿਹੜਾ ਨਾਟਕ ਹੋਇਆ 2 ਤਰੀਕ ਨੂੰ ਤੇ ਨਾਟਕ ਚੱਲਦੇ ਦਰਮਿਆਨ ਅਚਾਨਕ ਲਾਈਟ ਦੇ ਵਿੱਚ ਖਰਾਬੀ ਆ ਗਈ ਜੀ ਤੇ ਯੰਗਸਟਰ ਤਾਂ ਤੁਸੀਂ ਦੇਖ ਲਓ 1 ਸੈਕਿੰਡ ਦੇ ਲਈ ਵੀ ਮਤਲਬ ਪੌਜ਼ ਆ ਜੇ ਤਾਂ ਚੀਕਾ ਮਾਰਦੇ ਹੈਗੇ ਤੇ ਤੁਸੀਂ ਯਕੀਨ ਨਹੀਂ ਮੰਨਣਾ ਜਦੋਂ ਲਾਈਟ ਆਫ ਹੋਈ ਕਿਸੇ ਨੇ ਕੋਈ ਗੱਲਬਾਤ ਨਹੀਂ ਆਪਣੇ ਮੋਬਾਈਲ ਕੱਢੇ ਤੇ ਸਾਰਿਆਂ ਨੇ ਆਪਣੀ ਬੈਟਰੀ ਦੇ ਨਾਲ ਰੋਸ਼ਨੀ ਕੀਤੀ ਸਾਰਾ ਸਟੇਜ ਹੈ ਜਿਹੜਾ ਸਾਰਾ ਹਾਲ ਜਗਮਗ ਕਰਤਾ ਤੇ 1 ਸੈਕਿੰਡ ਲਈ ਨਾ ਨਾਟਕ ਰੁਕਿਆ ਨਾ ਦਰਸ਼ਕਾਂ ਨੇ ਕੋਈ ਚੀਕ ਝਾੜਾ ਪਾਇਆ ਇਹ ਜਿੱਤ ਹੈ ਥੀਏਟਰ ਦੀ ਕਿਉਂਕਿ ਥੀਏਟਰ ਇੱਕ ਜਿਉਂਦੀ ਕਲਾ ਜਿਹੜਾ ਬੰਦਾ ਇਸ ਨੂੰ ਦੇਖਦਾ ਬਸ ਇਸ ਤੋਂ ਕਦੇ ਜੁਦਾ ਨਹੀਂ ਹੁੰਦਾ ਗਾ ਸਾਡੇ ਚੇਅਰਮੈਨ ਡਾਕਟਰ ਕਸ਼ਿਸ਼ ਗੁਪਤਾ ਜਿਹੜੇ ਕਿ ਆਈ ਸਪੈਸ਼ਲਿਸਟ ਨੇ ਕਦੇ ਉਹਨੇ ਥੀਏਟਰ ਨਹੀਂ ਦੇਖਿਆ ਸੀ ਤੇ 2004 ਦੇ ਵਿੱਚ ਅਸੀਂ ਉਹਨੂੰ 2014 ਦੇ ਵਿੱਚ ਜਦੋਂ ਅਸੀਂ ਉਹਨਾਂ ਨੇ ਮਹਿਮਾਨ ਦੇ ਤੌਰ 'ਤੇ ਬੁਲਾਇਆ ਅਤੇ ਉਹਨਾਂ ਨੂੰ ਪਹਿਲੇ ਦਿਨ ਤੋਂ ਥੀਏਟਰ ਇੰਨਾ ਚੰਗਾ ਲੱਗਿਆ ਕਿ ਹੁਣ ਤੱਕ ਉਹ ਸਾਡੇ ਨਾਲ ਜੁੜੇ ਹੋਏ ਹੈ ਅਤੇ ਵੱਡੀ ਫੰਡਿੰਗ ਦੇ ਵਿੱਚ ਸਾਡਾ ਸਹਿਯੋਗ ਦਿੰਦੇ ਆ ਸੋ ਥੀਏਟਰ ਇੱਕ ਜਿਉਂਦੀ ਕਲਾ ਹੈ ਜਿਹੜਾ ਇਸ ਨੂੰ ਦੇਖਦਾ ਮਾਣਦਾ ਉਹ ਇਹਦਾ ਹੋ ਕੇ ਰਹਿ ਜਾਂਦਾ ਜੇਕਰ ਇੱਕ ਹੋਰ ਸਵਾਲ ਕਰੀਏ ਜੀ ਕਿ ਜਦੋਂ ਅਸੀਂ ਦੇਖਦੇ ਹਾਂ ਨਾ ਕਿ ਹੁਣ ਡਿਜੀਟਲ ਯੁੱਗ ਹੈ ਜੀ ਲੋਕ ਸਕਰੀਨਾਂ ਤੇ ਘਰਾ ਗਏ ਨੇ ਜੀ ਅਗਲਾ ਏਸੀ ਮੂਹਰੇ ਬੈਠਾ ਹੈ ਸਿਆਲ ਦੇ ਵਿੱਚ ਰਜਾਈ 'ਚ ਬੈਠਾ ਹੈ ਉੱਥੋਂ ਹੀ ਦੇਖੀ ਜਾਂਦਾ ਜੀ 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 ਬਿਲਕੁਲ ਤੇ ਥੀਏਟਰ ਦੇ ਉੱਤੇ ਹੰਗਾਰਾ ਮਿਲੇ ਨਾ ਮਿਲੇ ਇੱਕ ਰਿਸਕ ਵੀ ਹੋ ਸਕਦਾ ਹੈ ਤੁਹਾਨੂੰ ਹੰਗਾਰਾ ਮਿਲਿਆ ਇੱਕ ਚੰਗੀ ਗੱਲ ਹੈ ਪਰ ਇਸ ਟੱਕਰ ਦੇ ਵਿੱਚ ਡਿਜੀਟਲ ਯੁੱਗ ਦੀ ਟੱਕਰ ਦੇ ਵਿੱਚ ਥੀਏਟਰ ਦਾ ਭਵਿੱਖ ਕਿਵੇਂ ਵੇਖਦੇ ਦੇਖੋ ਜੀ ਭਵਿੱਖ ਤਾਂ ਬੇਸ਼ੱਕ ਅਸੀਂ ਕਹਿ ਸਕਦੇ ਹਾਂ ਡਾਵਾਂਡੋਲ ਹੈਗਾ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿਉਂਕਿ ਥੀਏਟਰ ਇੱਕ ਅਜਿਹੀ ਕਲਾ ਜਿਹੜੀ ਕਮਾਈ ਦਾ ਸਾਧਨ ਕਦੇ ਵੀ ਨਹੀਂ ਬਣੀ ਕਿਉਂਕਿ ਸਾਡੇ ਸੱਭਿਆਚਾਰ ਦਾ ਹਿੱਸਾ ਨਹੀਂ ਰਹੀ ਆਈ ਸਾਡੇ ਸੱਭਿਆਚਾਰ ਦਾ ਹਿੱਸਾ ਲੜਾਈਆਂ ਰਹੀਆਂ ਸਾਡੇ ਸੱਭਿਆਚਾਰ ਦਾ ਹਿੱਸਾ ਗਿੱਧਾ ਭੰਗੜਾ ਰਿਹਾ ਇਸ ਕਰਕੇ ਨਾਟਕ ਕਦੇ ਹਿੱਸਾ ਨਹੀਂ ਸੀਗਾ ਸੋ ਜਿਹੜੀ ਚੀਜ਼ ਸਾਡੇ ਸੱਭਿਆਚਾਰ ਦਾ ਹਿੱਸਾ ਨਹੀਂ ਉਸ ਨੂੰ ਡਿਵੈਲਪ ਕਰਨ ਵਾਸਤੇ ਕਾਫੀ ਸਮਾਂ ਲੱਗਦਾ ਤੇ ਸਾਡੀ 100-150 ਸਾਲ ਦੀ ਪਰੰਪਰਾ ਹੈ ਹਜੇ ਤਾਂ ਤੇ ਇਹਨੂੰ ਸਮਾਂ ਲੱਗੂਗਾ ਪਰ ਮਰਦੀ ਨਹੀਂ ਹਾਲਾਂਕਿ ਸਾਨੂੰ ਕਦੇ ਕਦੇ ਡਰ ਲੱਗਣ ਲੱਗ ਪੈਂਦਾ ਵੀ ਮੋਬਾਈਲ ਕਲਚਰ ਆ ਗਿਆ ਤੇ ਇਹ ਮਰਨੀ ਸ਼ੁਰੂ ਹੋ ਗਈ ਹੈ ਤੇ ਤੁਸੀਂ ਇਹ ਦੇਖੋ ਮੈਂ ਤਾਂ ਹੈਰਾਨ ਹਾਂ ਕਿ ਅਸੀਂ ਜਦੋਂ ਅਸੀਂ ਰੋਜ਼ ਗਾਰਡਨ ਦੇ ਵਿੱਚ 10 ਫੈਸਟੀਵਲ ਕੀਤੇ ਤੇ ਹੁਣ ਉੱਥੇ ਕਿਉਂਕਿ ਆਡੀਟੋਰੀਅਮ ਦੀ ਅਸੀਂ ਮੰਗ ਕੀਤੀ ਸਰਕਾਰ ਤੋਂ ਤੇ ਉਹ ਆਡੀਟੋਰੀਅਮ ਬਹੁਤ ਸੋਹਣਾ ਬਣ ਰਿਹਾ ਹੈਗਾ ਅੰਡਰ ਡਿਵੈਲਪਮੈਂਟ ਹੈ ਤੇ ਅਸੀਂ ਥਾਂ ਬਦਲ ਕੇ ਇੱਥੇ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ 'ਚ ਆਏ ਹਾਂ ਜਿਹੜੀ ਕਿ ਸ਼ਹਿਰ ਤੋਂ 10 ਕਿਲੋਮੀਟਰ ਦੂਰ ਹੈ ਸਾਨੂੰ ਡਰ ਸੀ ਕਿ ਇੱਥੇ ਲੋਕ ਪਹੁੰਚਣਗੇ ਕਿ ਪਰ ਤੁਸੀਂ ਯਕੀਨ ਨਹੀਂ ਮੰਨਣਾ ਪਹਿਲੇ ਦਿਨ ਤੋਂ 7:30 ਦਾ ਟਾਈਮ ਸੀ 7 ਵਜੇ ਸਾਡਾ ਹਾਲ ਫੁੱਲ ਹੋ ਗਿਆ ਟੋਨੀ ਬਾਦਸ਼ ਨੂੰ ਮਿਸ ਕਰਦੇ ਹੋ ਥੀਏਟਰ ਦੀ ਦੁਨੀਆ ਦੇ ਵਿੱਚ ਸਰ ਜਿਹੜੇ ਸਾਡੇ ਰੰਗ ਮੰਚ ਦੇ ਯਾਨੀ ਕਿ ਧਨਾੜ ਬੰਦੇ ਕਹਿ ਸਕਦੇ ਹਾਂ ਧਨਾੜ ਇਹ ਪੈਸੇ ਪੱਖੋਂ ਨਹੀਂ ਮੈਂ ਕਹਿ ਰਿਹਾ ਕਲਾ ਪੱਖੋਂ ਕਲਾ ਦੀ ਜਿਹੜੀ ਅਮੀਰੀ ਸੀ ਉਹਨਾਂ ਦੀ ਇਹਨਾਂ ਨੂੰ ਤਾਂ ਅਸੀਂ ਹਮੇਸ਼ਾ ਹੀ ਮਿਸ ਤਾਂ ਕਰਦੇ ਰਹਾਂਗੇ ਟੋਨੀ ਬਾਦਸ਼ ਜੀ ਹੈ ਬਲਵੰਤ ਗਾਰਗੀ ਜੀ ਹੈ ਬਿਲਕੁਲ ਜਿਨ੍ਹਾਂ ਨੇ ਸਾਨੂੰ ਉਹਨਾਂ ਨੂੰ ਦੇਖਦੇ ਕਿ ਅਸੀਂ ਨਾਟਕ ਸਿੱਖਿਆ ਤੇ ਹੁਣ ਅਸੀਂ ਉਹਨਾਂ ਦੀ ਪਰੰਪਰਾ ਨੂੰ ਅਗਾਂਹ ਲੈ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿੰਨੇ ਕੁ ਸਫਲ ਹੋਣੇ ਤਾਂ ਇਹ ਲੋਕ ਦੱਸਣਗੇ ਦਰਸ਼ਕ ਦੱਸਣਗੇ ਪਰ ਅਸੀਂ ਆਪਣੇ ਵੱਲੋਂ ਪੂਰਾ ਐਫਰਟ ਕਰ ਰਹੇ ਹਾਂ ਇੱਕ ਨਾ ਹੋਰ ਥੀਏਟਰ ਨੂੰ ਢਾ ਲੱਗੀ ਹੈ ਜੀ ਮੈਡਮ ਨਿਰਮ ਰਿਸ਼ੀ ਜੀ ਮੈਂ ਪੰਜਾਬੀ ਥੀਏਟਰ ਦੀ ਗੱਲ ਕਰਾਂ ਤਾਂ ਇੱਕ ਵੱਡਾ ਨਾਮ ਬਿਲਕੁਲ ਜੀ ਬਿਲਕੁਲ ਜਿਨ੍ਹਾਂ ਨੂੰ ਫਿਲਮਾਂ ਦੀ ਦੁਨੀਆ ਦੇ ਵਿੱਚ ਵੀ ਜਾਣਿਆ ਜਾਂਦਾ ਬਿਲਕੁਲ ਪਰ ਇੱਕ ਨਾ ਸਿੱਧੀ ਐਂਟਰੀ ਹੋਣ ਲੱਗ ਗਈ ਫਿਲਮਾਂ ਦੇ ਵਿੱਚ ਮੇਰਾ ਸਿੰਗਲ ਟਰੈਕ ਚੱਲ ਜੇ ਨਾ ਮੈਂ ਕਹਿੰਦਾ ਹੁਣ ਫਿਲਮ ਕਰਾਂਗੇ ਜੀ ਇਹਨੇ ਥੀਏਟਰ ਵਾਲੇ ਜਵਾਕਾਂ ਦੇ ਉੱਤੇ ਅਦਾਕਾਰਾਂ ਉੱਤੇ ਕਲਾਕਾਰਾਂ ਉੱਤੇ ਕਿੱਡਾ ਕੁ ਵੱਡਾ ਮਾਰੂ ਅਸਰ ਛੱਡਿਆ ਇਹ ਬਿਨਾਂ ਸ਼ੱਕ ਇਹ ਤਾਂ ਹੈਗਾ ਹੀ ਹੈ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ ਕਿ ਇਹਦੇ ਵਿੱਚ ਕਿਉਂਕਿ ਪੈਸਾ ਨਹੀਂ ਹੈ ਥੀਏਟਰ ਦੇ ਵਿੱਚ ਜੀ ਕਮੀ ਹੈ ਜੀ ਠੀਕ ਹੈ ਇੱਕ ਕਲਾਕਾਰ ਨਾਟਕ ਦੇ ਆਧਾਰ 'ਤੇ ਰੋਟੀ ਮੈਨੂੰ ਸੰਭਵ ਨਹੀਂ ਲੱਗਦੀ ਜੀ ਇਸ ਕਰਕੇ ਉਹਨਾਂ ਦੀ ਮਜਬੂਰੀ ਹੈ ਮੀਡੀਆ ਦੇ ਵਿੱਚ ਜਾਣਾ ਠੀਕ ਹੈ ਤੇ ਹਰ ਕੋਈ ਚਾਹੁੰਦਾ ਕਿ ਮੈਂ ਜਲਦੀ ਤੋਂ ਜਲਦੀ ਆਪਦੇ ਪੈਰਾਂ 'ਤੇ ਖੜਾ ਹੋਵਾਂ ਜੀ ਹਰੇਕ ਦੀ ਇਹ ਮਜਬੂਰੀ ਵੀ ਹੈ ਸੋ ਮੈਨੂੰ ਗਲਤ ਨਹੀਂ ਲੱਗਦਾ ਗਾ ਕਿ ਜਿਹਦਾ ਕੋਈ ਮਤਲਬ ਕਿ ਜਿਸ ਤਰੀਕੇ ਵੀ ਉਹ ਐਡਜਸਟ ਹੋ ਸਕਦਾ ਜਾਂ ਤੁਸੀਂ ਕਿਸ ਤਰੀਕੇ ਦਾ ਮੋੜ ਚਾਹੁੰਦੇ ਹੋ ਕਿ ਮੋੜ ਆਊਗਾ ਵੀ ਅਦਾਕਾਰ ਬੰਦੇ ਹੀ ਸਕਰੀਨਾਂ 'ਤੇ ਆਉਣਗੇ ਜੋ ਪੈਸੇ ਦੇ ਜ਼ੋਰ ਤੇ ਚੱਲੀ ਜਾਂਦੇ ਨੇ ਉਹਨਾਂ ਪੈਸੇ ਦੇ ਜ਼ੋਰ ਵਾਲੇ ਤਾਂ ਕੰਮ ਖਤਮ ਹੋ ਗਿਆ ਜੀ ਤੁਸੀਂ ਦੇਖਿਆ ਪਹਿਲਾਂ ਜਦੋਂ ਪੰਜਾਬੀ ਫਿਲਮਾਂ ਆਉਂਦੀਆਂ ਸੀਗੀਆਂ ਉਹਨਾਂ ਦਾ ਮਿਆਰ ਕੀ ਸੀ ਤੇ ਹੁਣ ਦਾ ਮਿਆਰ ਕੀ ਹੈ ਹੁਣ ਉਹੀ ਬੰਦੇ ਚੱਲਦੇ ਜਿਨ੍ਹਾਂ 'ਚ ਕੁਛ ਹੈ ਜਿਵੇਂ ਹੁਣ ਜੇ ਅਸੀਂ ਦਿਲਜੀਤ ਦੀ ਗੱਲ ਕਰਦੇ ਹਾਂ ਐਮੀ ਵਿਰਕ ਦੀ ਗੱਲ ਕਰਦੇ ਹਾਂ ਆਪਣਾ
ਅਮਨਿੰਦਰ ਗਿੱਲ ਦੀ ਗੱਲ ਕਰਦੇ ਆ, ਦੇਵ ਥਰੌੜ ਦੀ ਗੱਲ ਕਰ ਲਓ ਜੀ, ਦੇਵ ਥਰੌੜ ਉਹ ਆਪਦੀ ਐਕਟਿੰਗ ਦੀ ਬੇਇੱਜ਼ਤੀ, ਉਹ ਕਿੱਡੀ ਨੈਚੁਰਲ ਐਕਟਿੰਗ, ਉਹ ਬੇਸ਼ੱਕ ਉਹਨਾਂ ਨੇ ਕਿਤੇ ਇਹਦੀ ਕੋਈ ਟ੍ਰੇਨਿੰਗ ਨਹੀਂ ਲਈ ਹੋਈ, ਬਟ ਉਹ ਉਹਨਾਂ ਦੇ ਕੋਲ ਉਹਨਾਂ ਅੰਦਰ ਕਲਾ ਹੈ, ਥੀਏਟਰ ਸੀ ਉਹਨਾਂ ਅੰਦਰ, ਮਤਲਬ ਕਿ ਕਈਆਂ ਦੇ ਅੰਦਰ ਵੀ ਤਾਂ ਪਿਆ ਹੁੰਦਾ ਨਾ, ਬਿਲਕੁਲ ਜੋ ਮੌਕਾ ਲੱਗਿਆ ਤੇ ਉਹਨਾਂ ਨੇ ਉਹਦਾ ਮੌਕਾ ਦਿਖਾਇਆ ਹੈਗਾ, ਬਿਲਕੁਲ ਨੈਚੁਰਲ ਐਕਟਿੰਗ ਹੈਗੀ ਉਹਨਾਂ ਦੀ, ਤਾਂ ਹੀ ਲੰਮੇ ਸਮੇਂ ਤੱਕ ਚੱਲ ਰਹੀ ਹੈਗੀ, ਜੇ ਉਹਨਾਂ ਦੀ ਕੋਈ ਜਲ ਨਹੀਂ ਹੁੰਦੀ ਪੈਸੇ ਦਮ ਤੇ ਕਰਦੇ, ਉਹ ਤੋਂ ਇੱਕ ਫਿਲਮ ਹੁੰਦੀ ਆ, ਦੋ ਫਿਲਮ ਹੁੰਦੀ ਆ, ਚਾਰ ਹੁੰਦੀਆਂ, ਬਸ ਉਸ ਤੋਂ ਬਾਅਦ ਖਤਮ ਹੋ ਜਾਂਦਾ ਹੈਗਾ। ਸੋ ਇਹ ਦੌਰ ਹੁਣ ਤੁਸੀਂ ਦੇਖੋ ਨੈਟਫਲਿਕਸ ਨੇ ਲੋਕਾਂ ਨੂੰ ਕਿੰਨਾ ਅਵੇਅਰ ਕਰਤਾ ਹੈ, ਬਿਲਕੁਲ ਬਿਲਕੁਲ ਜੀ, ਤੇ ਉਹ ਨਿੱਕੀ ਨਿੱਕੀ ਚੀਜ਼ ਨੂੰ ਕਿੰਨੀ ਸੂਖਮਤਾ ਨਾਲ ਦੇਖਦੇ ਆ। ਅਸੀਂ ਇੱਥੇ ਨਾਟਕ ਕਰ ਰਹੇ ਹਾਂ, ਅਲੱਗ ਕੱਲ ਨੂੰ ਰਾਜਸਥਾਨੀ ਭਾਸ਼ਾ ਦਾ ਨਾਟਕ ਸੀਗਾ ਜੀ ਜੀ, ਤੇ ਇਹ ਬੱਚਿਆਂ ਨੇ ਉਹ ਐਡਾ ਸੂਖਮ ਪਲੇ ਸੀਗਾ, ਕਿਸ ਕਮਾਲ ਨਾਲ ਇਸ ਨਾਟਕ ਨੂੰ ਦੇਖਿਆ, ਹੈਰਾਨ ਮੰਨ ਗਿਆ, ਉੱਥੇ ਭਾਸ਼ਾ ਦੀ ਕੋਈ ਚੱਕਰ ਹੀ ਨਹੀਂ ਗਾ, ਪੰਜਾਬ ਦੇ ਵਿੱਚ ਰਾਜਸਥਾਨੀ ਭਾਸ਼ਾ ਦੇ ਵਿੱਚ ਨਾਟਕ ਹੋ ਰਿਹਾ, ਪੰਜਾਬ ਦੇ ਵਿੱਚ ਅਸਾਮੀ ਭਾਸ਼ਾ ਦੇ ਵਿੱਚ ਹੋ ਰਿਹਾ, ਬੰਗਾਲੀ ਭਾਸ਼ਾ ਦੇ ਵਿੱਚ ਹੋ ਰਿਹਾ, ਤੇ ਲੋਕ ਉਹਨਾਂ ਨੂੰ ਪੂਰਾ ਕੰਸੀਵ ਕਰ ਰਹੇ ਜੀ, ਤੇ ਮੈਨੂੰ ਲੱਗਦਾ ਵੀ ਕਲਾ ਦੀ ਜਿਹੜੀ ਹੈ ਕੋਈ ਭਾਸ਼ਾ ਨਹੀਂ ਹੁੰਦੀਗੀ, ਬਿਲਕੁਲ, ਤੇ ਖਾਸ ਤੌਰ ਤੇ ਜਿੱਥੇ ਯੂਥ ਸਾਡੇ ਕੋਲ ਇਸ ਤਰੀਕੇ ਨਾਲ ਆਉਂਦਾ, ਸਾਨੂੰ ਫਿਕਰ ਨਹੀਂ ਗਾ, ਮੁੜਾ ਘਟਦੇ ਆ। ਤੁਹਾਡੀ ਇੱਕ ਹੋਰ ਜ਼ਿੰਮੇਵਾਰੀ ਵੀ ਹੈ, ਮੈਂ ਸ਼ੁਰੂ ਵਿੱਚ ਕਿਹਾ ਕਿ ਤੁਸੀਂ ਭਾਸ਼ਾ ਵਿਭਾਗ ਦੇ ਵਿੱਚ ਅਫਸਰ ਹੋ, ਇਸ ਵਕਤ ਭਾਸ਼ਾ ਵਿਭਾਗ ਦੀ ਸਥਿਤੀ ਕਿਸ ਤਰੀਕੇ ਦੀ ਹੈ ਪੰਜਾਬ ਵਿੱਚ? ਦੇਖੋ, ਕਾਫੀ ਲੰਮੇ ਸਮੇਂ ਤੋਂ ਥੋੜੀ ਜਿਹੀ ਨੀਰਸਤਾ ਜ਼ਰੂਰ ਸੀ, ਕਿਉਂਕਿ ਆਪਣੇ ਮਤਲਬ ਕਿ ਪੋਸਟਾਂ ਖਾਲੀ ਸੀਗੀਆਂ ਜੀ, ਇਹਦੇ ਵਿੱਚ ਕਹਿਣ ਵਿੱਚ ਕੋਈ ਗੁਰੇਜ਼ ਨਹੀਂਗਾ, ਤੇ ਜਿਵੇਂ ਆ ਪਿਛਲੇ ਸਾਲ ਮਤਲਬ ਕਿ ਜਨਵਰੀ ਦੇ ਵਿੱਚ ਪੋਸਟਾਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਭਾਸ਼ਾ ਅਫਸਰ ਆਏ ਹੈਗੇ ਆ, ਤੋ ਉਹਦੀ ਲਗਾਤਾਰਤਾ, ਉਹਦੀ ਕਾਰਜ ਵਿਧੀ, ਕਾਰਜ ਸ਼ੈਲੀ, ਕਾਰਜ ਕਰਨ ਦਾ ਕੰਮ ਸਟਾਈਲ ਹੈ ਜਿਹੜਾ, ਉਹ ਬਦਲਿਆ ਹੈਗਾ, ਕਿਉਂਕਿ ਕਾਰਨ ਕੀ ਹੈ ਕਿ ਜਿਹੜੇ ਹੁਣ ਬੰਦੇ ਰੱਖੇ, ਅੱਗੇ ਤਾਂ ਹੁੰਦੇ ਸੀਗੇ ਵੀ ਆਫਿਸਰ ਦੀ ਜਦੋਂ ਚੋਣ ਕਰਨੀ ਕੋਈ ਹੋਰ ਆਧਾਰ ਹੁੰਦੇ ਸੀ, ਇਸ ਵਾਰ ਮਾਨਯੋਗ ਸਕੱਤਰ ਸਾਹਿਬ ਜਿਹੜੇ ਕ੍ਰਿਸ਼ਨ ਕੁਮਾਰ ਜੀ ਆ, ਉਹਨਾਂ ਨੇ ਸਪੈਸ਼ਲੀ ਇਹ ਰੱਖਿਆ ਵੀ ਜਿਹੜੇ ਫੀਲਡ ਦੇ ਵਿੱਚ ਕੰਮ ਕਰ ਰਹੇ, ਖਾਸ ਤੌਰ 'ਤੇ ਲਿਟਰੇਚਰ ਦੇ ਵਿੱਚ, ਕਿਉਂਕਿ ਭਾਸ਼ਾ ਭਾਗ ਦਾ ਕੰਮ ਉਹੀ ਮੇਰੇ ਖਿਆਲ ਵਧੀਆ ਤਰੀਕੇ ਨਾਲ ਕਰ ਸਕਦੇ ਆ, ਜਿਹਨੂੰ ਥੀਏਟਰ ਦੇ ਨਾਲ ਲਿਟਰੇਚਰ ਦੇ ਨਾਲ ਪਿਆਰ ਹੈ, ਬਿਲਕੁਲ, ਕਿਉਂਕਿ ਉਹਦਾ ਕੰਮ ਹੀ ਇਹੀ ਹੈ, ਭਾਸ਼ਾ ਨੂੰ ਡਿਵੈਲਪਮੈਂਟ ਤਾਂ ਹੀ ਹੋਊਗੀ। ਸੋ ਉਹਨਾਂ ਨੇ ਇਹ ਸ਼ਰਤ ਇਹ ਰੱਖੀ ਸੀ ਵੀ ਜਿਹੜਾ ਫੀਲਡ ਦੇ ਵਿੱਚ ਕੰਮ ਕਰ ਰਿਹਾ ਉਹਨਾਂ ਨੂੰ ਇੱਥੇ ਇੱਕ ਨਾ ਪਾਠਕਾਂ ਦਾ ਲਾਂਭਾ ਬਣਿਆ ਰਹਿੰਦਾ ਜੀ ਭਾਸ਼ਾ ਵਿਭਾਗ ਬਾਰੇ ਜੀ, ਕਿ ਇਹ ਐਡੀਸ਼ਨ ਹੈ ਜਿਹੜੇ ਉਹ ਇੱਕ ਵਾਰੀ ਛਾਪ ਕੇ ਮੁੜ ਕੇ ਭੁੱਲ ਜਾਂਦੇ ਨੇ, ਸੱਚ ਹੈ ਇਹ? ਨਹੀਂ, ਉਹਨਾਂ ਦੀ ਅੱਗੇ ਮਤਲਬ ਕਿ ਬਾਹਰ ਬੈਠੇ ਨੂੰ ਆਪਾਂ ਨੂੰ ਲੱਗਦਾ ਹੁੰਦਾ ਹੈਗਾ ਅਸੀਂ ਉਲਾਂਭੇ ਦੇਣ ਜੋਗੇ ਹੁੰਦੇ ਹਾਂ, ਜਦੋਂ ਅਸੀਂ ਸਿਸਟਮ 'ਚ ਪੈਂਦੇ ਹਾਂ ਉੱਥੇ ਕਈ ਮਜਬੂਰੀਆਂ ਹੈਗੀਆਂ ਕਿ ਭਾਸ਼ਾ ਭਾਗ ਦੇ ਵਿੱਚ ਜਿਹੜੀ ਪ੍ਰਿੰਟਿੰਗ ਹੈ ਉਹ ਇੱਕ ਪ੍ਰੈਸ ਤੋਂ ਹੁੰਦੀ, ਸਰਕਾਰੀ ਪ੍ਰੈਸ ਤੋਂ ਜੀ, ਅਤੇ ਉਹ ਸਰਕਾਰੀ ਪ੍ਰੈਸ 'ਤੇ ਇੰਨਾ ਜ਼ਿਆਦਾ ਪ੍ਰੈਸ਼ਰ ਹੈ, ਇੰਨਾ ਜ਼ਿਆਦਾ ਕੰਮ ਹੈ, ਉਹ ਵਾਰੀ ਨਹੀਂ ਆਉਂਦੀ। ਤੁਸੀਂ ਦੇਖੋ 6-7 ਮਹੀਨੇ ਹੋ ਗਏ ਮੈਗਜ਼ੀਨ ਛਪਣ ਵਾਸਤੇ ਮੈਟਰ ਗਿਆ ਹੋਇਆ, ਉਹਦੀ ਵਾਰੀ ਨਹੀਂ ਆ ਰਹੀ। ਉੱਥੇ ਸਾਡੇ ਮਤਲਬ ਕਿ ਜੇ ਅਸੀਂ ਅਹੁਦਿਆਂ 'ਤੇ ਬੈਠੇ ਹਾਂ ਉੱਥੇ ਸਾਡੀ ਮਜਬੂਰੀ ਬਣ ਜਾਂਦੀ ਹੈ। ਇਹ ਹੁਣ ਅਸੀਂ ਹੌਲੀ ਹੌਲੀ ਇਹ ਕੰਮ ਕਰ ਰਹੇ ਹਾਂ, ਸਰਕਾਰ ਤੋਂ ਜੋ ਵੀ ਸਾਡੇ ਅਧਿਕਾਰੀ ਨੇ ਅਸੀਂ ਕੋਸ਼ਿਸ਼ ਵਿੱਚ ਲੱਗੇ ਹਾਂ ਕਿ ਇਹ ਜਿਹੜਾ ਆਪਣਾ ਪੈਰਾਮੀਟਰ ਵੀ ਅਸੀਂ ਪ੍ਰੈਸ ਇਸ ਤੋਂ ਛਪਾਉਣੇ ਹੈਗੇ ਆ, ਉਸ ਤੋਂ ਉਸਨੂੰ ਬਾਹਰ ਕੱਢਿਆ ਜਾਵੇ ਤਾਂ ਕਿ ਜਿਹੜੀ ਪ੍ਰਿੰਟਿੰਗ ਵਾਲੀ ਸਮੱਸਿਆ ਆ ਰਹੀ ਹੈ ਉਸ ਨੂੰ ਖਤਮ ਕੀਤਾ ਜਾਵੇ। ਸਾਡੇ ਮਾਨਯੋਗ ਜਿਹੜੇ ਮੀਤ ਹੇਰ ਜੀ ਹੈ, ਸਾਡੇ ਮੰਤਰੀ ਸਾਹਿਬ ਜੀ, ਉਹ ਵੀ ਇਸ ਕੋਸ਼ਿਸ਼ ਵਿੱਚ ਲੱਗੇ ਹੋਏ ਆ। ਸੋ ਉਹਨਾਂ ਦਾ ਬੜਾ ਸਾਨੂੰ ਸਹਿਯੋਗ ਹੈ। ਅਗਲੇ ਮਹੀਨਾ ਜਿਹੜਾ ਨਵੰਬਰ ਦਾ ਮਹੀਨਾ, ਪੂਰਾ ਮਹੀਨਾ ਅਸੀਂ ਮਾਤ ਭਾਸ਼ਾ ਨੂੰ ਸਮਰਪਿਤ ਕੀਤਾ ਹੋਇਆ ਅਤੇ ਪੂਰੇ ਪੰਜਾਬ ਦੇ ਵਿੱਚ ਬਹੁਤ ਅੱਛੇ ਅੱਛੇ ਪ੍ਰੋਗਰਾਮ ਹੋ ਰਹੇ ਹੈਗੇ ਜਿਹੜੇ ਕਿ ਪਿਓਰਲੀ ਮਾਤ ਭਾਸ਼ਾ ਨੂੰ ਡਿਵੈਲਪ ਕਰਨ ਵਾਸਤੇ, ਉਹਦਾ ਵਿਕਾਸ ਕਰਨ ਵਾਸਤੇ ਕੀਤੇ ਜਾਣਗੇ। ਇਹਦੀ ਪਲੈਨਿੰਗ ਪਿਛਲੇ ਮਹੀਨੇ ਤੋਂ ਹੀ ਚੱਲ ਰਹੀ ਹੈਗੀ ਹੈ ਅਤੇ ਜਿਹੜੀ ਤੁਹਾਨੂੰ ਉਲਾਂਭੇ ਹੈਗੇ ਮੈਨੂੰ ਲੱਗਦਾ ਬਹੁਤ ਛੇਤੀ ਖਤਮ ਹੋ ਜਾਣਗੇ ਜੀ। ਵੈਸੇ ਤੁਸੀਂ ਇੱਕ ਹੋਰ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਜਿਹੜੇ ਇਹਦੇ ਵਿੱਚ ਕਿਤਾਬਾਂ ਹੈਗੀਆਂ ਭਾਸ਼ਾ ਭਾਗ ਦੇ ਵਿੱਚ, ਬੜੀਆਂ ਦੁਰਲੱਭ ਕਿਤਾਬਾਂ ਨੇ ਅਤੇ ਬਹੁਤ ਸਸਤੀਆਂ ਜੀ। ਜੇ ਤੁਸੀਂ ਭਾਈ ਕਾਨ ਸਿੰਘ ਨਾਭਾ ਦਾ ਸ਼ਬਦ ਕੋਸ਼ ਦੀ ਗੱਲ ਕਰੋ, ਮਹਾਨ ਕੋਸ਼ ਦੀ, ਤਾਂ ਬਾਜ਼ਾਰ ਦੇ ਵਿੱਚ 1500 ਘੱਟ ਨਹੀਂ ਗਾ ਜੀ, ਬਿਲਕੁਲ, ਅਤੇ ਸਾਡੇ ਕੋਲ ਸਿਰਫ 400 ਰੁਪਏ ਦਾ ਜੀ। ਇਸ ਤੋਂ ਇਲਾਵਾ ਜਿਹੜੀਆਂ 2000 ਰੁਪਏ ਦੀਆਂ ਕਿਤਾਬਾਂ ਲੈਂਦੇ ਆ ਉਸ 'ਤੇ ਡਿਸਕਾਊਂਟ ਹੈ, 3000 ਦੀ ਲੈਂਦਾ ਉਸ ਤੋਂ ਵੱਧ, ਮਤਲਬ ਕਿ 40-50% ਤੱਕ ਡਿਸਕਾਊਂਟ ਹੈ ਜੀ। ਅਤੇ ਇਹੋ ਜਿਹੀਆਂ ਕਿਤਾਬਾਂ, ਇਹੋ ਜਿਹੀਆਂ ਕਿਤਾਬਾਂ ਬਾਕੀ ਉਹਨਾਂ 'ਤੇ ਪ੍ਰਕਾਸ਼ਨ ਛਾਪਦੇ ਹੀ ਨਹੀਂ ਕਿਉਂਕਿ ਇਹ ਘਾਟੇ ਦਾ ਸੌਦਾ ਹੁੰਦਾ, ਬਿਲਕੁਲ, ਕਿਉਂਕਿ ਉਹਨਾਂ ਦੇ ਪਾਠਕ ਘੱਟ ਨੇ। ਸੋ ਇਹ ਰਿਸਕ ਹੈ ਜਿਹੜਾ ਭਾਸ਼ਾ ਭਾਗ ਹੀ ਲੈਂਦਾ ਹੈ, ਅਤੇ ਬੜੇ ਹੀ ਸਸਤੇ ਰੇਟ 'ਤੇ ਕਿਤਾਬਾਂ ਜਿਹੜੀਆਂ ਹੈਗੀਆਂ ਉਹ ਸਾਡੇ ਭਾਸ਼ਾ ਭਗਤ ਮਿਲ ਜੀ। ਤੁਸੀਂ ਕਿਹਾ ਨਾ ਕਿ ਸਰਕਾਰੀ ਪ੍ਰੈਸ ਦੇ ਉੱਤੇ ਪ੍ਰੈਸ਼ਰ ਬਹੁਤ ਰਹਿੰਦਾ ਹੈ, ਵਰਕਲੋਡ ਬਹੁਤ ਰਹਿੰਦਾ, ਉਹ ਤਾਂ ਅਸੀਂ ਦੇਖਦੇ ਹਾਂ ਕਿਉਂਕਿ ਹਿਸਟਰੀ ਦੀ ਕਿਤਾਬ ਵਿੱਚ ਜਿਸ ਤਰੀਕੇ ਦੀਆਂ ਗਲਤੀਆਂ 2008 'ਚ ਕਰਦੇ ਨੇ, ਤਾਂ ਮੇਰੇ ਖਿਆਲ ਨਾਲ 2 ਦਹਾਕਿਆਂ ਬਾਅਦ ਜਾ ਕੇ ਕਿਤੇ ਸੋਧਾਂ ਦੀ ਗੱਲ ਹੁੰਦੀ ਹੈ, ਹੋਰ ਵੀ ਕਾਫੀ ਕੁਝ ਇਦਾਂ ਦਾ ਵਾਪਰਦਾ ਹੈ ਜੀ। ਪਰ ਜੇਕਰ ਮੈਂ ਕਹਾਂ ਕਿ ਭਾਸ਼ਾ ਵਿਭਾਗ ਪੂਰੇ ਦਾ ਪੂਰਾ ਤੁਹਾਡੇ ਹਵਾਲੇ ਕਰ ਦਿੱਤਾ ਜਾਵੇ, ਮੈਂ ਸੁਪਨਿਆਂ ਦਾ ਸੰਸਾਰ ਸਿਰਜਣ ਦੀ ਕੋਸ਼ਿਸ਼ ਕਰਦਾ, ਕਿਹੜੇ 3 ਸੁਧਾਰ ਵੱਡੇ ਕਰੋਗੇ? ਸਭ ਤੋਂ ਪਹਿਲਾਂ ਤਾਂ ਜੀ ਇਕੱਲੇ ਭਾਰ ਨਾ ਦਿੱਤਾ ਜਾਵੇ ਨਾ, ਨਾਲ ਅਧਿਕਾਰ ਵੀ ਦਿੱਤਾ ਜਾਵੇ, ਕਿਉਂਕਿ ਹੁਣ ਜੇ ਮਾਤ ਭਾਸ਼ਾ ਦੀ ਅਸੀਂ ਗੱਲ ਕਰਦੇ ਹਾਂ
ਕਹਿਣ ਨੂੰ ਤਾਂ ਕਹਿੰਦੇ ਵੀ ਲਾਗੂ ਕਰ ਦਿਓ ਜੀ, ਹੁਣ ਲਾਗੂ ਕਰਨ ਦੇ ਵਿੱਚ ਕੀ ਸਮੱਸਿਆਵਾਂ ਹੈਗੀਆਂ? ਹਾਲਾਂਕਿ ਸਾਡਾ ਰਾਜ ਐਕਟ, ਰਾਜ ਭਾਸ਼ਾ ਐਕਟ ਹੈ ਜਿਹੜਾ ਜੀ, ਉਹਦੀ ਤਰਮੀਮ ਕੀਤੀ 2008 ਦੇ ਵਿੱਚ ਜੀ, ਤੇ ਉਹ ਲਾਗੂ ਕਰਨ ਦੇ ਵਿੱਚ ਕੋਸ਼ਿਸ਼ ਜਾਰੀ ਹੈ, ਪਰ ਉਹਦੇ ਵਿੱਚ ਕਈ ਮਤਲਬ ਕਿ ਡਰਾਬੈਕ ਹੈਗੇ ਆ ਜੀ, ਜਿਹਨਾਂ ਨੂੰ ਮਤਲਬ ਕਿ ਸਰਕਾਰ ਹੀ ਮਤਲਬ ਕਿ ਕੰਪਲੀਟ ਕਰ ਸਕਦੀ ਹੈ। ਜਿੰਨੀ ਦੇਰ ਉਹ ਕੰਪਲੀਟ ਨਹੀਂ ਹੁੰਦੇ ਗੇ, ਉਨੀ ਦੇਰ ਮਾਤ ਭਾਸ਼ਾ ਦਾ ਮਤਲਬ ਕਿ ਉਹ ਕਹਿ ਲਓ ਅਸੀਂ ਜੋ ਮਰਜ਼ੀ ਕਹੀ ਜਾਈਏ, ਅਸੀਂ ਆਹ ਕਰ ਦੇਵਾਂਗੇ ਉਹ ਕਰ ਦੇਵਾਂਗੇ, ਨਹੀਂ ਹੋਣਾ ਜਿੰਨੀ ਦੇਰ ਉਹ ਅਧਿਕਾਰ ਸਾਨੂੰ। ਕਿੱਡਾ ਕੁ ਵੱਡਾ ਯੋਗਦਾਨ ਆ ਭਾਸ਼ਾ ਵਿਭਾਗ ਦਾ ਜ਼ਬਾਨ ਨੂੰ ਜ਼ਿੰਦਾ ਰੱਖਣ ਦੇ ਵਿੱਚ, ਬੋਲੀ ਨੂੰ ਜ਼ਿੰਦਾ ਰੱਖਣ? ਦੇਖੋ ਜੀ, ਭਾਸ਼ਾ ਵਿਭਾਗ ਦਾ ਕੰਮ ਹੀ ਇਹ ਜ਼ਬਾਨ ਨੂੰ ਜ਼ਿੰਦਾ ਰੱਖਣਾ, ਤੇ ਇਦੋਂ ਵੱਧ ਭਾਸ਼ਾ ਵਿਭਾਗ ਤੋਂ ਬਿਨਾਂ ਹੋਰ ਕੰਮ ਕਰੂਗਾ ਵੀ ਕੌਣ? ਸੈਟਿਸਫਾਈ ਹੋ? ਸੈਟਿਸਫਾਈ ਹੋ? ਉਹੀ ਮੈਂ ਕਹਿ ਰਿਹਾ, ਸੈਟਿਸਫਾਈ ਨਹੀਂ ਜੀ, ਕਿਉਂਕਿ ਕੰਮ ਕਰਨ ਵਾਲੇ ਬਹੁਤ ਨੇ ਜੀ। ਇਸ ਲਈ ਮੈਂ ਕਿਹਾ ਨਾ, 2008 ਵਿੱਚ ਐਕਟ ਤਾਂ ਪਾਸ ਹੋ ਗਿਆ, ਪਰ ਉਹਦੇ ਵਿੱਚ ਕੋਈ ਲੂਪ ਹੋਲ ਹੈਗੇ ਆ। ਜਿੰਨੀ ਦੇਰ ਉਹਨਾਂ ਦੇ ਵਿੱਚ ਸੁਧਾਰ ਨਹੀਂ ਕੀਤਾ ਜਾਂਦਾ ਗਾ, ਉਨੀ ਦੇਰ ਤੱਕ ਇਹ ਖਾਮੀਆਂ ਰਹਿਣਗੀਆਂ ਜੀ। ਇਸ ਲਈ ਇਹ ਜ਼ਰੂਰੀ ਹੈ ਕਿ ਉਹ ਜਿਹੜੇ ਲੂਪ ਹੋਲ ਹੈਗੇ ਆ ਉਹਨਾਂ ਨੂੰ ਖਤਮ ਕੀਤਾ ਜਾਵੇ। ਅਸੀਂ ਮਤਲਬ ਕਿ ਬੇਨਤੀ ਪੱਤਰ ਦਿੱਤੇ ਹੋਏ ਆ ਮੰਤਰੀ ਸਾਹਿਬ ਜੀ ਨੂੰ ਵੀ, ਹੋਰ ਵੀ ਜਿਹੜੇ ਅਹੁਦੇਦਾਰ ਹੈਗੇ ਆ, ਉਹਨਾਂ ਨਾਲ ਗੱਲ ਚੱਲਦੀ ਪਈ ਹੈ। ਜਦੋਂ ਹੀ ਉਹ ਮਸਲੇ ਹੱਲ ਹੁੰਦੇ ਆ ਤਾਂ ਮਾਤ ਭਾਸ਼ਾ ਦਾ ਜਿਹੜਾ ਗ੍ਰਾਫ ਹੈ ਹੋਰ ਉੱਚਾ ਹੋਊਗਾ। ਪਿਛਲੀਆਂ ਸਰਕਾਰਾਂ ਦਾ ਰਵੱਈਆ ਅਤੇ ਇਹ ਸਰਕਾਰ ਦਾ ਰਵੱਈਆ ਭਾਸ਼ਾ ਵਿਭਾਗ ਬਾਰੇ ਕੋਈ ਵੱਖਰਾ ਹੈ, ਅੱਡਰਾ ਹੈ ਜਾਂ ਫਿਰ ਇੱਕ ਬਰਾਬਰ ਹੈ? ਦੇਖੋ, ਜਦੋਂ ਮੈਂ ਇਸ ਫੀਲਡ ਦੇ ਵਿੱਚ ਆਇਆ, ਭਾਸ਼ਾ ਵਿਭਾਗ 'ਚ ਮੈਂ ਹੁਣੇ ਆਇਆ ਜਨਵਰੀ, ਅਤੇ ਜਦੋਂ ਹੀ ਆਇਆ ਉਦੋਂ ਦੀ ਸਰਕਾਰ ਤਾਂ ਬਦਲੀ ਹੋਈ ਹੈ ਜੀ, ਅਤੇ ਇਸ ਕਰਕੇ ਸਾਨੂੰ ਲੱਗਦਾ ਵੀ ਪਿਛਲੀਆਂ ਸਰਕਾਰਾਂ ਦਾ ਅਸੀਂ ਭਾਸ਼ਾ ਵਿਭਾਗ ਦੇ ਵਿੱਚ ਕੰਮ ਨਹੀਂ ਦੇਖਿਆ। ਜਦੋਂ ਉਹਦਾ ਮੈਂ ਆਇਆ ਉਦੋਂ ਦੀ ਆਮ ਆਦਮੀ ਪਾਰਟੀ ਆਈ ਹੋਈ ਹੈਗੀ ਜੀ, ਤਾਂ ਸਾਨੂੰ ਇਹਨਾਂ ਦਾ ਰਵੱਈਆ ਚੰਗਾ ਲੱਗਦਾ, ਕਿਉਂਕਿ ਜੀ ਇਹਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਇੱਕ ਕਲਾਕਾਰ ਨੇ ਜੀ, ਪੰਜਾਬੀ ਜ਼ਬਾਨ ਨੂੰ ਪਿਆਰ ਕਰਨ ਵਾਲੇ, ਗੁਜਰਾਤ ਵੀ ਕਾਫੀ ਨੱਚ ਕੇ ਆਏ ਨੇ ਜੀ ਜੀ। ਤਾਂ ਸਾਨੂੰ ਚੰਗਾ ਲੱਗਦਾ ਕਿ ਸਾਨੂੰ ਉਮੀਦ ਹੈ ਜੀ ਕਿ ਬਾਕੀ ਸਰਕਾਰਾਂ ਦੇ ਨਾਲੋਂ ਵਧੀਆ ਕੰਮ ਹੋਊਗਾ, ਅਤੇ ਬਾਕੀ ਆ ਜਿਹੜਾ ਮਹੀਨਾ ਆਊਗਾ ਨਵੰਬਰ ਦਾ, ਉਦੋਂ ਹੀ ਪਤਾ ਲੱਗ ਜੂਗਾ ਵੀ ਕਿਸ ਤਰੀਕੇ ਦਾ ਕੰਮ ਹੋਰ ਹੋ ਸਕਦਾ ਅਤੇ ਕਿੰਨੀਆਂ ਸਾਡੇ ਕੋਲ ਪਾਵਰਾਂ ਆਉਂਦੀਆਂ। ਜਿੰਨੀ ਦੇਰ ਪਾਵਰ ਨਹੀਂ ਹੈ ਨਾ, ਉਨੀ ਦੇਰ ਤੁਸੀਂ ਸੁਧਾਰ ਨਹੀਂ ਕਰ ਸਕਦੇ ਜੀ। ਕਾਗਜ਼ੀ ਕਾਰਵਾਈਆਂ ਬਹੁਤ ਨੇ, ਇਹਦੇ ਵਿੱਚ ਮੈਂ ਮੰਨਣ ਤੋਂ ਕੋਈ ਇਨਕਾਰ ਹੀ ਨਹੀਂ ਗਾ, ਅਤੇ ਮੈਂ ਸਗੋਂ ਕਹਿਣਾ ਚਾਹੁੰਦਾ ਤੁਹਾਡੇ ਮੀਡੀਆ ਦੇ ਥਰੂ ਜੀ ਕਿ ਸਾਨੂੰ ਅਧਿਕਾਰ ਜ਼ਰੂਰ ਦਿੱਤੇ ਜਾਣ ਜੀ, ਅਤੇ ਜਿਹੜੇ ਲੂਪ ਹੋਲਾਂ ਨੂੰ ਛੇਤੀ ਖਤਮ ਕੀਤਾ ਜਾਵੇ, ਤਾਂ ਕਿ ਮਾਤ ਭਾਸ਼ਾ ਨੂੰ ਜੇ ਸੱਚੀ ਮੁੱਚੀ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਮਾਤ ਭਾਸ਼ਾ ਜਿਵੇਂ ਕੇਰਲਾ ਦੇ ਵਿੱਚ ਸਾਊਥ ਦੇ ਵਿੱਚ ਹੈਗੀ ਆਪਦੀ ਜ਼ਬਾਨ ਮਾਤ ਭਾਸ਼ਾ ਜਿਹੜੀ ਹੈਗੀ ਹੈ, ਉਸ ਤੋਂ ਬਿਨਾਂ ਉਹ ਗੱਲ ਨਹੀਂ ਕਰਦੇ ਗੇ, ਤਾਂ ਉਹ ਇੱਥੇ ਵੀ ਹੋ ਸਕਦਾ ਹੈਗਾ। ਸੋ ਸਾਡੇ ਲੋਕਾਂ ਦੀ ਮਾਨਸਿਕਤਾ ਵੀ ਹੈ, ਜਿੰਨੀ ਦੇਰ ਅਸੀਂ ਇੰਗਲਿਸ਼ ਨਹੀਂ ਬੋਲਦੇ ਗੇ ਤਾਂ ਉਹਨੂੰ ਲੱਗਦਾ ਕਿ ਸਾਡਾ ਯਾਨੀ ਕਿ ਸਟੈਂਡਰਡ ਹੈ ਜਿਹੜਾ ਵਧੀਆ ਨਹੀਂ ਗਾ। ਸੋ ਇਹ ਸਾਨੂੰ ਆਪਦੀ ਮਾਨਸਿਕਤਾ ਵੀ ਚੇਂਜ ਕਰਨੀ ਪਊਗੀ, ਅਤੇ ਬਾਕੀ ਜੋ ਲੋਕ ਠੀਕ ਹੈ, ਸਾਡਾ ਇੰਗਲਿਸ਼ ਬਿਨਾਂ ਨਹੀਂ ਸਰਦਾ, ਇੰਟਰਨੈਸ਼ਨਲ ਭਾਸ਼ਾ ਹੈਗੀ ਹੈ, ਸਾਡੀਆਂ ਮਜਬੂਰੀਆਂ ਹੈਗੀਆਂ, ਪਰ ਪਹਿਲੇ ਦਾਤੇ ਤਾਂ ਸਾਡੀ ਮਾਤ ਭਾਸ਼ਾ ਨਾ, ਜਿੰਨੀ ਦੇਰ ਅਸੀਂ ਮਾਤ ਭਾਸ਼ਾ ਦੇ ਵਿੱਚ ਪਰਪੱਕ ਨਹੀਂ ਹੈਗੇ, ਦੂਜੀ ਭਾਸ਼ਾ ਵਿੱਚ ਕਿਵੇਂ ਹੋ ਸਕਦੇ ਜੀ। ਸੋ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਮਾਤ ਭਾਸ਼ਾ ਨੂੰ ਅੱਗੇ ਲੈ ਕੇ ਜਾਈਏ, ਇਸ ਦਾ ਵੱਧ ਤੋਂ ਵੱਧ ਪਾਸਾਰ ਕਰੀਏ। ਇੱਕ ਤਿੱਖਾ ਜਿਹਾ ਸਵਾਲ ਜੀ ਮਨ ਦੇ ਵਿੱਚ ਆਇਆ ਹੈ ਜੀ, ਤੁਸੀਂ ਭਾਸ਼ਾ ਦੀ ਗੱਲ ਛੇੜੀ ਹੈ, ਪਿਛਲੇ ਦਿਨ ਨਾ ਕੰਟਰੋਵਰਸੀ ਰਹੀ, ਹਾਲਾਂਕਿ ਅਸੀਂ ਕੰਟਰੋਵਰਸੀ ਦੇ ਸਿਰ ਦੇ ਉੱਤੇ ਚੱਲਣ ਵਾਲੇ ਚੈਨਲਾਂ ਨੂੰ ਨਹੀਂ, ਉਹਨਾਂ ਨਾਲ ਨਹੀਂ ਜੁੜਦੇ, ਉਹਨਾਂ ਦਾ ਸਾਡਾ ਮੁਕਾਬਲਾ ਹੀ ਹੈ ਨਹੀਂ ਜੀ ਜੀ, ਪਰ ਗੁਰਦਾਸ ਮਾਨ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਸੀ ਭਾਸ਼ਾ ਨੂੰ ਲੈ ਕੇ ਜੀ, ਤੁਸੀਂ ਚਾਹੋ ਤਾਂ ਜਵਾਬ ਦੇ ਸਕਦੇ ਹੋ, ਨਾ ਚਾਹੋ ਤਾਂ ਤੁਸੀਂ ਨੋ ਕਮੈਂਟ ਕਹਿ ਸਕਦੇ ਹੋ, ਕੋਈ ਉਹਨੂੰ ਕਿਵੇਂ ਦੇਖਦੇ ਹੋ? ਸਰ ਦੇਖੋ, ਮਾਨ ਸਾਹਿਬ ਦਾ ਸਤਿਕਾਰ ਸਾਡੇ ਸਾਰੇ ਦਿਲਾਂ 'ਚ ਹੈ ਜੀ, ਉਹਨਾਂ ਨੇ ਪੰਜਾਬੀ ਜ਼ੁਬਾਨ ਨੂੰ ਪੂਰੇ ਵਰਲਡ ਦੇ ਵਿੱਚ ਲੈ ਕੇ ਗਏ ਆ ਜੀ, ਇਹ ਉਹਨਾਂ ਦੀ ਬਹੁਤ ਵੱਡੀ ਦੇਣ ਹੈ, ਅਤੇ ਇਸ ਦੇਣ ਤੋਂ ਕਦੇ ਇਨਕਾਰ ਕੀਤਾ ਹੀ ਨਹੀਂ ਜਾ ਸਕਦਾ, ਬਿਲਕੁਲ। ਬਟ ਜਦੋਂ ਉਹਨਾਂ ਨੇ ਮਤਲਬ ਕਿ ਜ਼ੁਬਾਨ ਬਾਰੇ ਜੋ ਕਿਹਾ, ਕੋਈ ਚੱਕਰ ਨਹੀਂ, ਉਹ ਬੜੇ ਵਧੀਆ ਤਰੀਕੇ ਨਾਲ ਜੋ ਕਰ ਜਿਹੜਾ ਦੇ ਵਿੱਚ ਘਟਨਾ ਵਾਪਰੀ ਜੀ, ਉਹ ਮੈਮੋਰੈਂਡਮ ਦੇਣ ਜਾ ਰਹੇ ਸੀਗੇ, ਬੜੇ ਵਧੀਆ ਤਰੀਕੇ ਨਾਲ ਅਤੇ ਪੋਲਾਈਟ ਵੇ ਨਾਲ ਜਾ ਰਹੇ ਸੀਗੇ ਜੀ, ਅਤੇ ਮਾਨ ਸਾਹਿਬ ਤੋਂ ਉਮੀਦ ਨਹੀਂ ਕੀਤੀ ਜਾ ਸਕਦੀ ਜੋ ਉਹਨਾਂ ਨੇ ਸ਼ਬਦ ਬੋਲੇ ਉਸ ਸਮੇਂ, ਤੋ ਸਾਨੂੰ ਸਾਰਿਆਂ ਨੂੰ ਉਸ 'ਤੇ ਤਾਂ ਇਤਰਾਜ਼ ਹੈ, ਇਹਦੇ ਵਿੱਚ ਕਹਿਣ 'ਚ ਕੋਈ ਗੁਰੇਜ਼ ਨਹੀਂ, ਮੈਂ ਮਾਨ ਸਾਹਿਬ ਦਾ ਆਪ ਬਹੁਤ ਵੱਡਾ ਫੈਨ ਹੈ ਜੀ, ਠੀਕ ਹੈ ਨਾ, ਤੁਹਾਡਾ ਸ਼ਡਿਊਲ ਕਾਫੀ ਟਾਈਟ ਹੈ ਜੀ, ਮੈਨੂੰ ਪਤਾ ਹੈ, ਪਰ ਆਖਰ ਦੇ ਉੱਤੇ ਇੱਕ ਸੁਨੇਹਾ ਜ਼ਰੂਰ ਦਿਓ ਆਪਣੇ ਨਾਟਕ ਦੇ ਦਰਸ਼ਕਾਂ ਨੂੰ, ਆਪਣੇ ਭਾਸ਼ਾ ਵਿਭਾਗ ਦੇ ਪਾਠਕਾਂ ਨੂੰ, ਤੇ ਸਾਡੇ ਸਰੋਤਿਆਂ ਨੂੰ, ਤੇ ਨਾਲ ਦੀ ਨਾਲ ਸਾਡੇ ਦਰਸ਼ਕਾਂ ਨੂੰ, ਕਿਉਂਕਿ ਸਾਡੇ ਕੋਲ ਰੇਡੀਓ ਵੀ ਚੱਲਦਾ ਤੇ ਸਾਡੇ ਕੋਲ ਟੀਵੀ ਵੀ ਚੱਲਦਾ, ਤਾਂ ਕਰਕੇ ਮੈਂ ਦੋਨੇ ਸ਼ਬਦ ਵਰਤ ਦਿੱਤੇ ਆ, ਸਰੋਤੇ ਤੇ ਦਰਸ਼ਕ, ਇੱਕ ਸੁਨੇਹਾ ਜ਼ਰੂਰ ਦਿੰਦੇ ਜਾਓ ਜਾਂਦੇ ਜਾਂਦੇ। ਬਸ ਮੈਂ ਤਾਂ ਇਹ ਸੁਨੇਹਾ ਦੇਣਾ ਚਾਹੂੰਗਾ ਕਿ ਕਿਤਾਬਾਂ ਨਾਲ ਜੁੜੋ, ਜੁੜੋ ਜ਼ਰੂਰ, ਮੋਬਾਈਲ ਕਲਚਰ ਹੈ ਬਿਨਾਂ ਸ਼ੱਕ, ਮੋਬਾਈਲ ਦੇ ਵਿੱਚ ਵੀ ਕਿਤਾਬਾਂ ਪਈਆਂ ਨੇ ਜੀ, ਠੀਕ ਹੈ, ਉੱਥੋਂ ਪੜ੍ਹ ਲਓ ਜੀ, ਭਾਸ਼ਾ ਭਾਗ ਦੇ ਵਿੱਚ ਕਿਤਾਬਾਂ ਪਈਆਂ ਜੀ, ਆਸੇ ਪਾਸੇ ਲਾਇਬ੍ਰੇਰੀਆਂ ਬਹੁਤ ਜ਼ਿਆਦੀਆਂ ਨੇ ਜੀ, ਕਿਤਾਬਾਂ ਬੜੀਆਂ ਸਸਤੀਆਂ ਨੇ, ਚਾਹੇ ਉਹ ਪ੍ਰਾਈਵੇਟ ਸੰਸਥਾਵਾਂ ਹੈਗੀਆਂ ਅਤੇ ਚਾਹੇ ਸਾਡਾ ਭਾਸ਼ਾ ਭਾਗ ਹੈ ਜੀ, ਜਿੰਨੀ ਹੁਣ ਜੇ ਇੱਕ ਅਸੀਂ ਸ਼ਰਟ ਦੇ ਉੱਪਰ 3,000 ਰੁਪਏ ਖਰਚ ਸਕਦੇ ਹਾਂ, ਇੱਕ ਬੂਟ ਲੈਣ ਵਾਸਤੇ 5,000 ਰੁਪਏ ਖਰਚ ਸਕਦੇ ਹਾਂ, ਅਤੇ ਕਿਤਾਬ ਦੀ ਕੀਮਤ ਉਹਦੇ ਮੁਕਾਬਲੇ ਕੁਛ ਵੀ ਨਹੀਂ। ਸਿਰਫ ਮਾਨਸਿਕਤਾ ਨੂੰ ਚੇਂਜ ਕਰਨ ਦੀ ਲੋੜ ਹੈ,
असी सदियों गुलाम रहे हैं, तो गुलाम मानसिकता नाल जीवन है नहीं जा सकता। जे असी संपूर्ण आज़ादी चाहते हैं, जे असी चाहते कि भगत सिंह के सुपनों का साडा देश होवे, तो उहदे लई क्योंकि भगत सिंह आप लिटरेचर नाल जुड़िया सी, अखीरले दम तक वह किताबां पढ़दा रहा। सो जे उस सोच नूं अपनाना तां सानूं किताबां नाल जुड़ना ही पवेगा। सो किताबां नाल जुड़ना चाहीदा हैगा, साडे भाषा विभाग कोल आओ, बड़ियां सस्तियां किताबां। दूसरी गल कि थिएटर दे नाल जुड़ो, जुड़न तो बावे नहीं थिएटर करो, मेरे कहने का मतलब थिएटर नूं देखो तो जरूर, देखो जरूर, जदों तुसीं देखोगे तो एक एक समझ दिंदा जी। नाटक एक अजिही कला है जो तुहानूं जिंदगी जीउण दी समझ दिंदा जी। जिहड़ी कला जिंदगी जीउण दी कला दिंदी है, जांच दिंदी है, वह किड्डी अमीर हो सकदी है। सो मेरी सारे स्रोतां नूं ते दर्शकां नूं यह बेनती है कि किताबां नाल ते नाल दीआं थिएटर नाल जुड़ो ते जिंदगी नूं खूबसूरत बनाओ। पता नहीं किन्ने दिन की जिंदगी है जी। तुसी विरासत मीडिया नाल जुड़े, तुहाडा बहुत बहुत धन्यवाद। बहुत शुक्रिया सर, थैंक यू, धन्यवाद। तुसी देख रहे सी प्रोग्राम एक मुलाकात। पंजाबी ए जबाने नी रकाने मेरे देश दी, फिक्की पै गई चेहरे दी नहार, मिड्डियां खलारी फिरें बुले दी ए काफिए, किने तेरा ला लिया शिंगार। असी भाषा की गल की, असी लिपि की गल की, इस वक्त होर किनिया ही गल्लां असी नाटक नाल जुड़ियां कीतियां। अज के प्रोग्राम लई इत्थे दिओ इजाजत, कल फिर मिलते हैं किसी नवे विषय नाल, किसी नवे मसले नाल। तद तक लई सब नूं प्यार भरी सत श्री अकाल। जिउंदे वसदे रहो, खुश रहो, आबाद रहो।